ਜੀ ਸਤਿ ਸ਼੍ਰੀ ਅਕਾਲ ਅਤੇ ਨਾਲੇ ਜਿਹੜੀ ਤੁਹਾਡੀ ਹੁਣ ਡਿਊਟੀ ਬਣਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ ਇੱਦਾਂ ਉਂਗਲ ਮਾਰ ਕੇ ਨਾਲ ਹੀ ਬੈੱਲ ਆਈਕੋਨ ਬਣਿਆ ਹੋਇਆ ਘੰਟੀ ਜਿਹੀ ਉਹਦੇ 'ਤੇ ਵੀ ਮਾਰ ਦਿਉ ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਅਸੀਂ ਹੋਰ ਪਾਈ ਤਾਂ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜੂਗੀ ਸੋ ਕਰ ਲਓ ਸਬਸਕ੍ਰਾਈਬ। ਪਿਆਜ਼ ਦੀਆਂ ਕੀਮਤਾਂ ਇੱਕ ਵਾਰ ਫਿਰ ਆਮ ਆਦਮੀ ਦੇ ਹੰਝੂ ਕੱਢ ਰਹੀਆਂ ਨੇ। ਪਿਛਲੇ ਕਈ ਮਹੀਨਿਆਂ ਤੋਂ ਪਿਆਜ਼ ਦੀਆਂ ਕੀਮਤਾਂ ਆਸਮਾਨੀ ਪਹੁੰਚ ਗਈਆਂ ਨੇ। ਜਾਣਕਾਰੀ ਮੁਤਾਬਕ ਪਿਆਜ਼ ਦੀਆਂ ਕੀਮਤਾਂ ਨੇ ਭਾਰੀ ਉਛਾਲ ਮਾਰਦਿਆਂ 125 ਕਿਲੋ ਤੋਂ 150 ਰੁਪਏ ਤੱਕ ਪਹੁੰਚ ਗਿਆ ਹੈ, ਜਿਸ ਦਾ ਭਾਰੀ ਅਸਰ ਆਮ ਜਨਤਾ ਦੀ ਜੇਬ ਵਿੱਚ ਪਿਆ ਹੈ। ਸਬਜ਼ੀ ਮੰਡੀ ਵਿੱਚ ਪਿਆਜ਼ ਦੀ ਖਰੀਦਦਾਰੀ ਕਰਨ ਆਏ ਲੋਕਾਂ ਨੇ ਪਿਆਜ਼ ਦੇ ਵੱਧ ਰਹੇ ਭਾਅ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ ਹੈ। ਖਰੀਦਦਾਰਾਂ ਦਾ ਕਹਿਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਜਿਸ ਕਰਕੇ ਪੰਜਾਬ ਵਿੱਚ ਵੱਡੇ ਪੱਧਰ 'ਤੇ ਲੰਗਰ ਲਗਾਏ ਜਾਂਦੇ ਹਨ ਅਤੇ ਇਹ ਲੰਗਰ ਲੋਕਾਂ ਦੇ ਆਪਸੀ ਸਹਿਯੋਗ ਨਾਲ ਹੀ ਲਗਾਇਆ ਜਾਂਦਾ ਹੈ। ਅਤੇ ਇੰਨੀ ਮਹਿੰਗਾਈ ਵਿੱਚ ਲੋਕ ਕਿਵੇਂ ਲੰਗਰ ਵਿੱਚ ਪਿਆਜ਼ ਦੀ ਵਰਤੋਂ ਕਰਨਗੇ? ਦੱਸਣਯੋਗ ਹੈ ਕਿ ਪਿਆਜ਼ ਦੇ ਵਧੇ ਭਾਅ ਨੇ ਸਬਜ਼ੀਆਂ ਦੇ ਜਾਇਕੇ ਨੂੰ ਖਰਾਬ ਕਰ ਦਿੱਤਾ ਹੈ, ਪਰ ਜਿਸ ਤਰ੍ਹਾਂ ਪਿਛਲੇ ਕੁਝ ਮਹੀਨਿਆਂ ਵਿੱਚ ਪਿਆਜ਼ ਦੇ ਭਾਅ ਆਸਮਾਨ ਨੂੰ ਛੂ ਰਹੇ ਨੇ, ਆਮ ਜਨਤਾ ਇਸ ਨੂੰ ਖਰੀਦਣ ਤੋਂ ਝਿਜਕ ਰਹੇ ਨੇ। ਅੱਜ ਘਰੋਂ ਪਿਆਜ਼ ਲੈਣ ਵਾਸਤੇ ਭੇਜਿਆ ਸੀਗਾ, ਪਿਆਜ਼ ਦਾ ਜਦੋਂ ਮੰਡੀ 'ਚ ਆ ਕੇ ਰੇਟ ਸੁਣਿਆ ਜੀ ਤਾਂ ਹੌਸਲਾ ਜਿਹਾ ਪਿਆ ਨਹੀਂ। 150 ਰੁਪਏ ਕਿਲੋ ਪਿਆਜ਼ ਹੋ ਗਿਆ, ਜਿਹੜਾ ਕੱਲ੍ਹ 80-85 ਰੁਪਏ ਕਿਲੋ ਸੀਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਆਹ ਜਿਹੜੇ ਦਿਨ ਚੱਲ ਰਹੇ ਨੇ, ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ ਹੈ। ਔਰ ਦੁਨੀਆ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਲੰਗਰ ਲੱਗਦੇ ਨੇ ਔਰ ਲੰਗਰ ਦੇ ਵਿੱਚ ਪਿਆਜ਼ ਦੀ ਵੀ ਵਰਤੋਂ ਹੋਣੀ ਹੈ। ਉਹ 150 ਰੁਪਏ ਕਿਲੋ ਪਿਆਜ਼ ਜਿਹੜਾ ਹੈਗਾ, ਉਹ ਆਮ ਲੋਕ ਜਿਹੜਾ ਲੰਗਰ ਮਤਲਬ ਤਿਲ ਫੁੱਲ ਕਿਸੇ ਤੋਂ ਦਸਵੰਧ ਲੈ ਕੇ ਕੋਈ ਕੱਢ ਕੇ ਲੋਕ ਇਕੱਠੇ ਕਰਕੇ ਲੰਗਰ ਲਾਉਂਦੇ ਨੇ, ਔਰ ਉਹਦੇ ਵਿੱਚੋਂ 150 ਰੁਪਏ ਕਿਲੋ ਪਿਆਜ਼ ਕਿਵੇਂ ਯੂਜ਼ ਕਰਨਗੇ? ਔਰ ਆਮ ਰਸੋਈ, ਜੇ ਮੈਂ ਆਪਣੇ ਘਰ ਦੀ ਉਹ ਗੱਲ ਕਰਾਂ ਤਾਂ ਮੇਰੇ ਘਰ ਦਾ ਜਿਹੜਾ ਬਜਟ ਸਾਰਾ ਹਿੱਲ ਗਿਆ ਜੀ ਪਿਆਜ਼ ਨਾਲ ਹੀ। 150 ਰੁਪਏ ਕਿਲੋ ਪਿਆਜ਼ ਮੈਂ ਤਾਂ ਮਤਲਬ ਜਿਹੜਾ ਹੈਗਾ ਇੱਥੋਂ ਸੋਚਿਆ ਸੀ ਵੀ ਚੱਲ ਅੱਜ 5-7 ਕਿਲੋ ਲੈ ਕੇ ਰੱਖ ਲੈਂਦੇ ਹਾਂ ਵੀ ਕਿਧਰੇ ਹੋਰ ਨਾ ਵੱਜੇ। ਕੱਲ੍ਹ 85 ਰੁਪਏ ਰੇਟ ਸੀ ਮੰਡੀ ਦਾ, ਨਾਭਾ ਦੀ ਜਿਹੜੀ ਆਪਣਾ ਇਹ ਮੰਡੀ ਹੈ ਸਬਜ਼ੀ ਮੰਡੀ, ਇੱਥੇ ਕੱਲ੍ਹ 85 ਰੁਪਏ ਰੇਟ ਸੀਗਾ ਔਰ ਅੱਜ 125-130 ਰੁਪਈਏ ਤਾਂ ਹੋਲਸੇਲ ਰੇਟ ਵਿਕਿਆ ਅਤੇ 150 ਅਤੇ 150 ਤੋਂ ਪਲੱਸ ਜਿਹੜਾ ਹੈਗਾ ਉਹ ਬਾਜ਼ਾਰ 'ਚ ਵਿਕ ਰਿਹਾ। ਆਮ ਇਨਸਾਨ ਕਿਵੇਂ ਪਿਆਜ਼ ਖਰੀਦੂਗਾ ਜੀ? ਇਹ ਜਿਹੜਾ ਪਿਆਜ਼ ਹੈ ਸਟੋਕ ਕੀਤਾ ਹੈ, ਵੱਡੇ ਵੱਡੇ ਜਿਹੜੇ ਨੇ ਵਪਾਰੀ ਨੇ ਉਹ ਮਾਰਕੀਟ ਦੇ ਵਿੱਚ ਉਹਨੂੰ ਲੈ ਕੇ ਨਹੀਂ ਆ ਰਹੇ। ਕੱਲ੍ਹ ਨਾਭਾ ਮੰਡੀ ਦੇ ਵਿੱਚ ਜਿਹੜਾ ਪਿਆਜ਼ ਸੀ ਉਹ 85 ਰੁਪਏ ਵਿਕਿਆ ਸੀ, ਅੱਜ ਪਿਆਜ਼ 120-125 ਰੁਪਏ ਵਿਕ ਰਿਹਾ। ਇਸ ਕਰਕੇ ਸਰਕਾਰਾਂ ਨੂੰ ਇਹਨਾਂ ਵੱਲ ਮਾੜਾ ਮੋਟਾ ਧਿਆਨ ਦੇਣਾ ਚਾਹੀਦਾ ਤਾਂ ਜੋ ਜਿਹੜਾ ਆਮ ਲੋਕ ਨੇ ਉਹ ਇਸ ਮਹਿੰਗਾਈ ਦੀ ਲੁੱਟ ਤੋਂ ਬਚ ਸਕਣ। ਪਤਾ ਲੱਗਿਆ ਸੀ ਵੀ ਸਰਕਾਰ ਨੇ ਜਿਹੜੀ ਕੇਂਦਰ ਸਰਕਾਰ ਹੈ ਉਹ ਅਫਗਾਨਿਸਤਾਨ ਤੋਂ ਪਿਆਜ਼ ਮੰਗਵਾ ਰਹੀ ਹੈ, ਪਰ ਇੱਥੇ ਤਾਂ ਮੰਡੀ 'ਚ ਤਾਂ ਆਏ ਨਹੀਂ ਲੱਗਦੇ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ, ਇਹ ਸਿਰਫ ਸਰਕਾਰਾਂ ਦੇ ਫੋਕੇ ਬਿਆਨ ਨੇ। ਜੇਕਰ ਸੱਚ ਬੋਲਣਾ ਸੱਚ ਲਿਖਣਾ ਬਗਾਵਤ ਹੈ ਤਾਂ ਸਮਝੋ ਅਸੀਂ ਬਾਗੀ ਹਾਂ। ਸੱਚ ਅਤੇ ਹੱਕ ਦੀ ਆਵਾਜ਼, ਦੁਨੀਆ ਦੇ ਹਰ ਕੋਨੇ ਕੋਨੇ ਦੀ ਗੱਲ, ਪੰਜਾਬ ਟੀਵੀ ਕਰੇਗਾ ਸੱਚ ਦਾ ਖੁਲਾਸਾ। ਤੁਸੀਂ ਦੇਖਦੇ ਰਹੋ ਪੰਜਾਬ ਟੀਵੀ, ਸੱਚ ਅਤੇ ਹੱਕ ਦੀ ਆਵਾਜ਼।